ਕਰੋ, ਚੈੱਕ ਕਰ ਬਸ। ਅਮੀਰੀ ਸ਼ੋਅ ਹੋ ਰਹੀ ਆ, ਗੱਡੀ ਦੇਖੀ, ਗੱਡੀ ਦੇਖੀ, ਚਲੋ ਤੁਸੀਂ ਨਾ ਨਾ ਤੂੰ ਗੱਡੀ ਚੈੱਕ ਕਰੋ, ਇਹ ਕਲਾਸ ਐਸ ਕਲਾਸ ਨਾ ਓਏ ਬੀਬਾ ਯਾ ਗਾਲ ਨਹੀਂ ਕਹਿੰਦੇ ਗਾਈਸ ਬਲੌਗ ਸਟਾਰਟ ਆ ਪਹਿਲਾਂ ਦੱਸਣਾ ਦਾ। ਹੈਲੋ ਹੈਲੋ ਕੀ ਹਾਲ ਚਾਲ ਜੀ ਦੋਸਤੋ, ਠੀਕ ਹੈ ਮਾਈਕ ਚੈੱਕ। ਹਾਂਜੀ ਬਾਈ ਜੀ ਕੀ ਹਾਲ ਚਾਲ ਨੇ ਸਾਰਿਆਂ ਦੇ, ਉਮੀਦ ਕਰਦਾ ਕਿ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਤੇ ਅੱਜ ਆਪਾਂ ਚੱਲੇ ਹਾਂ ਕਿਸੇ ਥਾਂ 'ਤੇ, ਕਿੱਥੇ ਚੱਲੇ ਹਾਂ ਗਾਈਸ ਦੱਸੋ ਮੁੰਡਿਓ? ਮੋਨਾਕੋ। ਤੂੰ ਮਨ, ਮੈਂ ਯਾਰ ਇਟਾਲੀਅਨ 'ਚ ਕਹਿ ਗਿਆ ਹੁਣ ਸਮਝਿਆ ਕਰ ਮਾੜਾ ਜਿਹਾ। ਅਤੇ ਸ਼ਹਿਰ ਆ ਇੱਕ, ਸ਼ਹਿਰ ਨਹੀਂ ਸੋਰੀ ਦੇਸ਼ ਆ ਇੱਕ, ਵਾਹ, ਇਟਲੀ ਦੇ ਵਿੱਚ। ਇਟਲੀ ਦੇ ਵਿੱਚ ਨਹੀਂ ਹੈਗਾ, ਫਰਾਂਸ ਦੇ ਵਿੱਚ ਆ। ਫਰਾਂਸ ਅਤੇ ਇਟਲੀ ਦੇ ਉੱਥੇ ਆ, ਤਿੰਨ ਕੋਸਟ ਲਾਈਨ ਇਹਦੀਆਂ ਫਰਾਂਸ ਨਾਲ ਲੱਗਦੀਆਂ ਨੇ ਅਤੇ ਇੱਕ ਸਮੁੰਦਰ ਨਾਲ ਲੱਗਦੀ ਆ, ਮੈਡੀਟੇਰੀਅਨ ਸੀ ਨਾਲ। ਅਤੇ ਆਪਾਂ ਚੱਲੇ ਹਾਂ ਬਾਬੇ ਉਹ ਮੋਨਾਕੋ। ਮੋਨਾਕੋ ਹੈਗਾ ਦੁਨੀਆ ਦਾ ਸਭ ਤੋਂ ਰਿਚੈਸਟ ਦੇਸ਼, ਰਿਚ ਕਿਡ ਚੱਲੇ ਨੇ ਉੱਥੇ, ਰਿਚੈਸਟ ਦੇਸ਼ ਦੇ ਵਿੱਚ। ਉਹ ਗੱਡੀ ਚੈੱਕ ਕਰ, ਗੱਡੀ ਚੈੱਕ ਕਰ ਭਰਾਵਾ, ਸਵਾਰੀ ਗੱਡੀ ਪਾਈ ਆ ਬਾਈ ਨੇ, ਰਿਚ ਤਾਂ ਇੱਥੋਂ ਸਟਾਰਟ ਹੋ ਗਏ ਬਸ। ਪਿੱਛੇ ਥੱਲੇ ਲੱਗੀ ਹੋਈ ਸੀ ਉਹ, ਨੀਵੀਂ ਕਰਾਈ ਆ। ਤੇ ਆਪਾਂ ਸਾਨੂੰ ਜਾ ਕੇ ਦਿਖਾਉਂਦੇ ਆ ਵੀ ਕਿਹੋ ਜਿਹਾ ਹੈਗਾ ਮੋਨਾਕੋ, ਸਮੁੰਦਰ ਦੇ ਕੰਢੇ ਤੇ ਵਸਿਆ ਹੋਇਆ ਇੱਕ ਦੇਸ਼, ਛੋਟਾ ਜਿਹਾ, ਜ਼ਿਆਦਾ ਵੱਡਾ ਨਹੀਂ ਹੈਗਾ, ਤੇ ਦਿਖਾਉਂਦੇ ਆ ਤੁਹਾਨੂੰ। ਚਲੋ ਚੱਲੀਏ ਫਿਰ। ਵੀ ਆਪਾਂ ਆ ਚੁੱਕੇ ਹਾਂ ਫਰਾਂਸ ਦੇ ਬੋਰਡਰ 'ਤੇ, ਇੱਥੋਂ ਆਪਾਂ ਐਂਟਰ ਕਰਨਾ ਫਰਾਂਸ ਦੇ ਵਿੱਚ, ਫਿਰ ਨਾਲ ਹੀ ਕਿਹੜੀ ਕੰਟਰੀ ਸੀ, ਮੋਨਾਕੋ ਦੇ ਵਿੱਚ, ਇੱਦੂ ਬਾਅਦ ਨਾਲ ਹੀ ਮੋਨਾਕੋ ਦੇ ਵਿੱਚ ਚਲੇ ਜਾਣਾ ਆਪਾਂ, ਅਤੇ ਉਦੋਂ ਬਾਅਦ ਫਰਾਂਸ ਵੀ ਘੁੰਮਾਂਗੇ ਵੀ ਤੁਹਾਨੂੰ ਦਿਖਾਵਾਂਗੇ। ਅੱਛਾ, ਫਰਾਂਸ ਦੇ ਲਾਉਣ ਲੱਗੇ ਹੋਏ ਨੇ ਉਹ, ਬੋਰਡ ਲਾਉਣ ਲੱਗੇ ਹੋਏ, ਇਹ ਮਤਲਬ ਹੁਣ ਬਾਰਡਰ ਚੇਂਜ ਕਰ ਦਿੰਦੇ ਨੇ, ਲੈ ਗਏ ਹੋਣੇ ਆ। ਅਤੇ ਇਕੱਠ ਬਹੁਤ ਆ, ਸਾਰੇ ਕਿਤੇ ਜਾਮ ਲੱਗਿਆ ਪਿਆ ਹੈਗਾ। ਤੂੰ ਸਾਡੇ ਡਰਾਈਵਰ ਉੱਤੇ ਜੋ ਸਾਨੂੰ ਗਲਤ ਲਿਆ ਆ, ਜਾਣਾ ਸੀ ਮਾੜਾ ਸਲਾਹਕਾਰ, ਮਾੜਾ ਸਲਾਹਕਾਰ ਲੈ, ਮੇਰਾ ਕੀ ਗਲਤੀ ਆ ਯਾਰ, ਪਾਰਕਿੰਗ ਮੈਂ ਲੱਭ ਕੇ ਦਿੰਦਾ, ਜਾਣਾ ਮੋਨਾਕੋ ਸੀਗਾ, ਜਾਣਾ ਮੋਨਾਕੋ ਸੀਗਾ, ਨਿਸ਼ਾ ਆ ਗਏ, ਗਾਹਾਂ ਨਿਕਲੇ, ਨਾਈਸ ਆ ਲਾਇਆ ਹੋਇਆ, ਨਾਲੇ ਤਾਂ ਵੀ ਗਲਤ, ਨਾਲੇ ਮੈਪ ਲਾਇਆ ਹੋਇਆ ਤਾਂ ਵੀ ਗਲਤ ਆ ਗਏ, 20 25 ਕਿਲੋਮੀਟਰ ਗਾਹੇ ਨਿਕਲੇ ਹੁਣ, ਆ ਯਾਰ ਰੂਪੀ ਜਾ ਯਾਰ, ਉਹ ਫੜ ਕੇ ਕੋਣ ਬੈਠਾ ਫੋਨ, ਆ ਦੇਖ ਲੱਗਿਆ ਹੋਇਆ ਤੇਰੇ ਲਈ ਲਾਇਆ ਸਪੈਸ਼ਲ ਐਂਡਾ, ਹਰ ਸਾਲ ਏਦਾਂ ਨਾ ਕਹੋ, ਤੇ ਹੁਣ ਅਸੀਂ ਵਾਪਸ ਜਾ ਰਹੇ ਆ 20 ਕਿਲੋਮੀਟਰ ਗਾਹਾਂ ਆ ਕੇ। ਵੈਸੇ ਆਪਾਂ ਨਾਈਸ ਸ਼ਹਿਰ ਵੀ ਘੁੰਮਣਾ ਸੀ, ਪਰ ਇਹ ਕਹਿੰਦੇ ਵੀ ਬਾਅਦ ਚ ਘੁੰਮਾਂਗੇ, ਪਹਿਲਾਂ ਮੋਨਾਕੋ ਹੀ ਦੇਖਣਾ, ਨਹਾਉਣਾ ਵੀ ਯਾਰ ਨਾਈਸ। ਲਓ ਵੀ ਆਪਾਂ ਪਾਰਕਿੰਗ ਲਾਤੀ ਤੇ ਆਪਾਂ ਪਹੁੰਚ ਚੁੱਕੇ ਹਾਂ ਮੋਨਾਕੋ। ਤੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਗੱਡੀਆਂ ਦਿਖਣਗੀਆਂ ਇੱਥੇ ਤਗੜੀਆਂ ਤਗੜੀਆਂ, ਦੇਖੋ ਬੈਂਟਲੀ ਕਰੀ, ਇਹ ਕੀ ਹੈ ਮੋਂਟੇ ਕਾਰਲੋ ਬੀਚ ਆ, ਆਹ ਹਾਂ ਨਹੀਂ ਇਹ ਬੇਲਿਕਾ ਯਾਰ, ਬੀਚ ਵਾਲਾ ਉਹ ਸੀਗਾ ਮੂਰੇ। ਤੇ ਇਹ ਆ ਦੁਨੀਆ ਦੀ ਸਾਰਿਆਂ ਨਾਲੋਂ ਅਮੀਰ ਕੰਟਰੀ, ਤੇ ਜਿਹੜੀ ਮਸ਼ਹੂਰ ਆ ਆਪਦੀਆਂ ਲਗਜ਼ਰੀ ਗੱਡੀਆਂ, ਲਗਜ਼ਰੀ ਜੌਟ ਤੇ ਕਸ਼ੀਨੋਜ਼ ਲਈ, ਜਿੱਥੇ ਲੋਕ ਪੂਰੀ ਦੁਨੀਆ ਤੋਂ ਪੈਸਾ ਉਡਾਉਣ ਆਉਂਦੇ ਨੇ। ਸੋ ਅਸੀਂ ਵੀ ਪਹੁੰਚੇ ਹੋਏ ਹਾਂ, ਬਹੁਤ ਸਾਰਾ ਪੈਸਾ ਜੇਬਾਂ 'ਚ ਪਾ ਕੇ, ਰਿਚ ਕਿਡਸ, ਰਿਚ ਕਿਡਸ, ਰਿਚ ਕੰਟਰੀ 'ਚ ਬਹੁਤ ਸਾਰਾ ਪੈਸਾ ਲੈ ਕੇ ਪਹੁੰਚੇ ਹੋਏ ਆ। ਪਾਣੀ ਸਾਫ਼ ਆ ਯਾਰ। ਸੋ ਇਹ ਆ ਇੱਥੇ ਦਾ ਬੀਚ, ਇੱਧਰ ਨੂੰ ਨਹੀਂ ਜਾਣਾ, ਇੱਧਰ ਨੂੰ ਤਾਂ ਮੁੱਕ ਰਿਹਾ ਇਹ ਦੇਸ਼, ਕਿੰਨਾ ਹੈ ਨਾ ਫਨੀ ਲੱਗ ਰਿਹਾ ਕਹਿੰਦੇ ਵੀ ਇੱਧਰ ਨੂੰ ਵੀ ਮੁੱਕ ਰਿਹਾ ਦੇਸ਼, ਇੱਧਰ ਨੂੰ ਵੀ 10 ਮਿੰਟਾਂ 'ਤੇ ਮੁੱਕ ਰਿਹਾ ਦੇਸ਼, ਇੱਧਰ ਨੂੰ ਵੀ 10 ਮਿੰਟਾਂ 'ਤੇ ਮੁੱਕ ਰਿਹਾ ਦੇਸ਼, ਜਿੱਧਰ ਨੂੰ ਮਰਜ਼ੀ ਚੱਲ ਜਾਓ ਤੁਰ ਕੇ 10 ਮਿੰਟਾਂ 'ਚ ਦੇਸ਼ ਖਤਮ। ਇੰਨਾ ਛੋਟਾ ਦੇਸ਼ ਹੈ, ਬਿਲਡਿੰਗਾਂ ਬਣੀਆਂ ਹੋਈਆਂ, ਮੋਂਟੇ ਕਾਰਲੋ ਰੈਸਟੋਰੈਂਟ, ਉਹ ਆਏ ਰੈਸਟੋਰੈਂਟ ਅਤੇ ਹੋਟਲ ਆ, ਜਿੱਧਰ ਮਰਜ਼ੀ ਚਲੋ ਮੇਰਾ, ਚਲਾ ਇੱਧਰ ਨੂੰ ਜਾਣਾ ਆਪਾਂ, ਨੈੱਟ ਤਾਂ ਚੱਲਣਾ ਹੀ ਨਹੀਂ ਇੱਥੇ ਹੁਣ ਆਪਣਾ ਕਿਸੇ ਦਾ ਯਾਰ, 200 ਮੈਗਾ ਦੱਸਿਆ ਚਲਾਉਣੀ ਚਲਾ ਲਓ।
ਕਿੰਨਾ ਤਕੜਾ ਹੋਟਲ ਆ ਯਾਰ, 5 ਸਟਾਰ ਹੋਣਾ ਹੋਟਲ ਆ। ਆ ਪਾਰਕਿੰਗ ਵੀ ਕਿੰਨੀ ਤਕੜੇ ਜੀ ਤੇ ਆਪਾਂ ਲਾਈ ਆ ਨਾਮ ਹੀ ਮਨੀ ਆ, ਦੇਖ ਕਿੰਨਾ ਪੈਸਾ ਹੋਊਗਾ। ਚਲੋ ਵੀ ਇਸ ਵਕਤ ਆਪਾਂ ਖੜੇ ਆ ਮੈਡੀਟੇਰੀਅਨ ਸੀ ਦੇ ਉੱਤੇ ਤੇ ਸਾਨੂੰ ਪਤਾ ਨੀ ਜਾਣਾ ਕਿੱਧਰ ਨੂੰ ਆ, ਕਿਉਂਕਿ ਨੈੱਟ ਕਿਸੇ ਦਾ ਚੱਲਦਾ ਨੀ ਹੈਗਾ। ਲੱਭ ਲਓ ਯਾਰ ਕਿਸੇ ਦਾ ਨੈੱਟ ਨੁੱਟ ਲੈ ਕੇ ਕੁਛ, ਬੜਾ ਗਰੀਬ ਦੇਸ਼ ਆ ਯਾਰ, ਵਿੱਚੋਂ ਵਿਊ ਬਹੁਤ ਘੈਂਟ ਆਊ ਉੱਥੇ ਕਿਸ਼ਤੀ ਲੈ ਕੇ ਜਾ ਕੇ, ਦੇਖ ਇਹ ਤਾਂ ਕੰਟਰੀ ਦਾ ਸਾਰੀ ਦਾ ਸਾਰਾ ਆਲਾ ਦੁਆਲਾ ਦੇਖੂ। ਦੱਸਿਆ ਤਾਂ ਹੈਗਾ ਵੀ ਮਾਲਕਾਂ ਨੇ ਆਉਣਾ ਆ, ਨਹਾਈ ਲਓ ਗਰਮੀ ਬਹੁਤ ਆ, ਦੇਖਦੇ ਆ ਪਹਿਲਾਂ ਕੁਛ ਖਾਈਏ, ਭੁੱਖ ਲੱਗੀ ਆ ਘੱਟੋ ਘੱਟ 200 MB ਤਾਂ ਮਿਲਿਆ। ਉਹ ਯਾਰ ਦੂਜਾ ਫਾਸਟ ਵੈਬ ਚੱਲਣਾ ਸੀ ਇੱਥੇ ਵੀ, ਇੱਥੇ ਵੀ ਸਵਿਸੰਗ ਵਾਲਾ ਅਲੱਗ ਪੈਕ ਪਾਉਣਾ ਪੈਂਦਾ ਨੈੱਟ ਦਾ। ਦੇਖੋ ਫਿਰ ਗੱਡੀਆਂ ਫਿਰਦੀਆਂ, ਮਤਲਬ ਵੀਡੀਓ ਬਣਾਉਣ ਵਾਲੇ ਨਾਲ ਦੀ ਨਾਲ ਪਿੱਛੇ ਦੀ ਪਿੱਛੇ ਹੀ ਨੇ ਸਾਰੇ। ਮੂਹਰੇ ਆ ਗਿਆ ਫਰਾਰੀ ਦਾ ਸ਼ੋਰੂਮ, ਗੱਡੀਆਂ ਨੇ ਫਰਾਰੀਆਂ, ਐਨ ਲਗਜ਼ਰੀ ਗੱਡੀਆਂ ਦੇ ਸ਼ੋਰੂਮ ਹੀ ਹੈ ਇੱਥੇ, ਮਾੜੀ ਤੇੜੀ ਗੱਡੀ ਦਾ ਸ਼ੋਰੂਮ। ਉਹਨਾਂ ਨੂੰ ਕਹਿ ਦੇ ਕਿੰਨੇ ਤੱਕ ਸੌਦਾ ਮਾਰਨ ਚੱਲੀ ਅੰਦਰ, ਚੈਨੀਆਂ ਚੁਨੀਆਂ ਤਾਂ ਪਾਈਆਂ ਹੋਈਆਂ ਲੱਗਦਾ ਤਾਂ ਹੈਗਾ ਵੀ ਹਾਂ ਹੋਣਗੇ ਪੈਸੇ, ਹਲਕੀ ਫੁਲਕੀ ਹੋਣੀ ਆ। ਮੈਂ ਇੱਦਾਂ ਦੀ ਗੱਡੀ ਤੇ ਆਣੀ ਨਹੀਂ, ਦੇਖੀ ਜਾਊਗਾ ਆਸ਼ੂ ਚੱਲਦੇ ਆ ਉਹਦੇ, ਚੱਲ ਬੇਇੱਜ਼ਤੀ ਕਰਾ ਕੇ ਆ ਜਾਵਾਂਗੇ। ਨਹੀਂ ਇੰਨੇ ਕੁ ਤਾਂ ਹੈਗੇ, ਇੰਨੇ ਮਾੜੇ ਨਾ ਕਹਿ ਤੂੰ। ਗਾਈਸ ਆਸਟਨ ਮਾਰਟਨ ਦਾ ਸ਼ੋਰੂਮ ਆ, ਇਹਨਾਂ ਦਾ ਨਵਾਂ ਆਇਆ ਨਾ ਦੀਪਾ, ਨਵਾਂ ਫੋਟੋ ਤਾਂ ਜੀ ਖਿੱਚਾਂਗੇ। ਤਗੜੇ ਤਗੜੇ ਗੱਡੀਆਂ ਖੜੀਆਂ ਨੇ ਸਾਨੂੰ, ਤੂੰ ਇੱਥੇ ਸਾਨੂੰ ਗਰੀਬ ਫੀਲ ਕਰਾਉਣ ਲਈ ਲੈ ਕੇ ਆਇਆਗਾ, ਹੁਣ ਮੈਂ ਲੈ ਕੇ ਤਾਂ ਆਇਆ, ਤੂੰ ਸਾਨੂੰ ਦੱਸ ਰਿਹਾ ਹੈਗਾ ਵੀ ਅਸੀਂ ਗਰੀਬ ਆ, ਹੋਰ ਕੀ ਯਾਰ, ਮੈਂ ਤੁਹਾਡੇ ਨਾਲ ਆ ਇੱਦਾਂ ਦੀ ਗੱਲ ਨਹੀਂ, ਉਹ ਆਪਣੇ ਵਾਲੇ ਵੀ ਲੈ ਕੇ ਆ ਯਾਰ, ਆਪਾਂ ਵੀ ਇੱਥੇ ਗੇੜੇ ਕੱਢਣੇ ਆ, ਹੋਰ ਲਾਜ਼ਮਾ ਲਿਆ ਕੇ ਚਲਾਣ ਹੀ ਨਾ ਹੋ ਜੇ, ਖਬਰਾਂ ਕਿੰਨੇ ਦਾ ਦੇਣਗੇ ਇਹਨਾਂ ਦਾ ਇਹ ਵੀ ਨਹੀਂ ਪਤਾ ਹੈਗਾ। ਇੱਧਰ ਨੂੰ ਸਾਰਾ ਬਣ ਰਿਹਾ ਨਵੀਆਂ ਬਿਲਡਿੰਗਾਂ ਵਗੈਰਾ ਵੀ ਯਾਰ, ਗੱਡੀ ਦੇਖ ਖੜਕਾ ਦੜਕਾ ਹੋ ਰਿਹਾ, ਦੇਸ਼ ਦੇਊ ਨਾ ਜਿਹੜੀ ਆ, ਬਾਜ ਵੀ ਪੋਰਸ਼ ਦੀ ਹੋਈ ਆ। ਗੱਡੀਆਂ ਦੇਖ ਸਕਦੇ ਹੋ ਬੈਂਟਲੇ, ਪੋਰਸ਼, ਫਰਾਰੀ, ਤਗੜੀਆਂ ਤਗੜੀਆਂ ਗੱਡੀਆਂ ਮਿਲ ਰਹੀਆਂ। ਆਹ ਫੀਲਡ ਪਤਾ ਨਹੀਂ ਕਿਹੜਾ ਵਿੱਚ ਬਾੜੀ ਫਿਰਦਾ ਹੈਗਾ ਇੱਥੇ ਲਿਆ ਕੇ, ਮੈਂ ਕਿਹਾ ਫੀਲਡ ਪਤਾ ਨਹੀਂ ਕਿਹੜਾ ਵਿੱਚ ਬਾੜੀ ਫਿਰਦਾ ਫਰਾਰੇ ਯਾਰ, ਚੈਰੀ ਰੰਗ ਦੀ ਫਲਾਰ ਫਰਾਰੀ ਦੀ ਐਡੀ ਗੱਲਬਾਤ ਸੀਰੀ ਯਾਰ। ਇਹ ਯਾਟ ਦੇਖੋ, ਦੁਨੀਆਂ ਦੇ ਬਿਲੀਨੀਅਰ ਲੋਕਾਂ ਦੇ ਯਾਟ ਇੱਥੇ ਖੜੇ ਨੇ, ਟੈਕਸ ਬਚਾਉਣ ਦੇ ਮਾਰੇ ਇੱਥੇ ਖੜਾ ਜਾਂਦੇ ਨੇ ਖਰੀਦ ਕੇ। ਹਜੇ ਬਿਲੀਨੀਅਰ ਨਹੀਂ ਨਾ ਹੈਗਾ, ਮੈਂ ਜਦੋਂ ਬਣ ਗਿਆ ਉਦੋਂ ਮੈਂ ਵੀ ਇੱਥੇ ਲਊਂਗਾ ਯਾਟ।
ਤੁਸੀਂ ਹਲੇ ਵੀ ਗਰੀਬ ਲੋਕ ਹੈ। ਗਰੀਬ ਕਾਲੀ ਨੂੰ ਦਿਖਾ ਦਿੱਤੀ, ਸਾਡੇ ਜਿਹਾ ਗਰੀਬ ਨਹੀਂ ਹੋਣਾ। ਐਡੀ ਕੰਟਰੀ, ਵੱਡੀ ਕੰਟਰੀ ਤੁਹਾਨੂੰ ਘੁੰਮਣ ਲੈ ਕੇ ਆਇਆ। ਸਭ ਤੋਂ ਬੜੀ ਜਿਹੜੀ ਕੜੀ ਉਹ ਕਿਹਦੀ ਹੁੰਦੀ? ਤੂੰ ਇਹ ਗੱਲਾਂ ਸੋਚਿਆ ਕਰ, ਤੂੰ ਇਹ ਨਾ ਸੋਚਿਆ ਕਰ ਕਿ ਤੁਸੀਂ ਗਰੀਬ ਹੋ। ਪਤਾ ਨਹੀਂ ਹੋਣਾ ਉਦੋਂ ਪੁੱਛ ਲਓ ਕਿ ਅਨੰਤ ਨੇ ਨਾ ਖਰੀਦ ਕੇ ਖੜਾਈ ਹੋਵੇ ਇੱਥੇ। ਹਾਂ ਅਨੰਤ ਅੰਬਾਨੀ ਸਾਹਿਬ ਇੱਥੇ ਵੀ ਨਾ ਆ ਗਏ ਹੁਣ, ਉਹ ਵੀ ਬ੍ਰਾਂਚ ਹੈ ਘਰ ਤੋਂ। ਓਹ ਗੋਸ਼ਟ, ਗੋਸ਼ਟ ਹੀ ਆ ਦੇਖ ਸਕਦੇ ਹੋ। ਤਕੜੀਆਂ ਤਕੜੀਆਂ ਸ਼ਿਪਾਂ ਖੜੀਆਂ, ਯਾਰਸ, ਡਰੈਗਨ ਫਲਾਈ, ਜਾਰਜਟਾਊਨ, ਸਾਨੂੰ ਲੱਭ ਲਓ ਇਹ ਕੁਛ। ਲੱਭਦਾ ਨਹੀਂ ਯਾਰ ਤੂੰ ਬੱਬੇ, ਇੱਕ ਤਾਂ ਸਾਡੇ ਨੈੱਟ ਨਹੀਂ ਚੱਲਦੇ ਹੈਗੇ ਤਾਂ ਕਰਕੇ ਅਜੇ ਤਾਂ ਖਾਣ ਨੂੰ ਲੱਭਦੇ ਮਰੇ ਪਏ ਇੱਥੇ ਕੁਛ। ਵਾਕਈ ਮਹਿੰਗਾ ਦੇਸ਼, ਬਹੁਤ ਮਹਿੰਗਾ। ਅਸੀਂ ਪਿੱਛੇ ਜੇ ਚੀਜ਼ਾਂ ਦੇਖੀਆਂ, ਜਿਵੇਂ ਕਿਸੇ ਨੇ ਆਈਸਕ੍ਰੀਮ ਖਾਣੀ ਆ 16 euro ਦੀ, ਕੁਛ ਪੀਣਾ ਹੈਗਾ ਕਿਸੇ ਨੇ ਜਿਵੇਂ ਕੋਕਟੇਲ ਵਗੈਰਾ 20 euro ਦੀ, ਕਾਫੀ ਮਹਿੰਗਾ, ਬਹੁਤ ਜ਼ਿਆਦਾ। ਫਿਰ ਅਸੀਂ ਕਿਹਾ ਵੀ ਪੀਣ ਨੂੰ ਕੁਛ ਸੁਪਰ ਮਾਰਕੀਟ 'ਚ ਲੈ ਲਓ। ਰਾਹ ਤਾਂ ਹੈ ਗੱਲਬਾਤ, ਉਹ ਦੇਖ ਪੂਲ ਵਿੱਚ ਲੋਕ ਬੈਠੇ ਗੱਲ ਕਰਾ ਦੇ ਯਾਰ, ਕਿਸੇ ਨੇ ਕਹਿੰਦਾ ਲਵਾ ਦਿਓ ਸਾਡੇ ਨਾਮ ਇੱਕ ਅੱਧੀ ਸ਼ਿਪ, ਬੈਠੇ ਉਹਦੀ ਉਹ ਸ਼ਿਪ ਅੰਦਰ ਉਹ ਕੈਪਟਨ ਨਾਲ ਗੱਲ ਕਰ ਰਹੇ, ਚੱਲ ਜਾਓ ਕਹਿ ਲਵਾ ਦਿਓ ਯਾਰ ਇੱਕ ਅੱਧੀ ਨਾਮ ਗਰੀਬਾਂ ਦੇ। ਜੋ ਬੰਦੇ ਹੋਏ ਪਿਆ ਗਰਮੋ ਗਰਮੀ, ਅਤੇ ਹੁਣ ਚੱਲੇ ਹਾਂ ਦੇਖਣ ਜੂਏ ਦਾ ਘਰ, ਦੇਖਣ ਚੱਲੇ ਹਾਂ ਅਸੀਂ ਜੂਆ ਖੇਡਣਾ ਅੱਜ। ਕਿਤੇ ਕਿਤੇ ਸਟੇਕ 'ਤੇ ਲਾਉਣੇ ਪੈਸੇ ਸਾਰਾ ਕੁਛ ਹੀ ਇੱਥੇ ਤਾਂ, ਇਹ ਭੀੜ ਬਹੁਤ ਜ਼ਿਆਦਾ ਆ, ਲੋਕ ਅੰਦਰ ਜਾ ਰਹੇ, ਆਪਾਂ ਵੀ ਯਾਰ ਚੱਲਦੇ ਹਾਂ, 10-20 euro ਲਾਇਆ ਉਹਨੇ। ਚਲੋ ਫਿਰ ਤੇ ਬਾਕੀ ਬਾਬਾ ਗੱਡੀਆਂ ਬਹੁਤ ਤਗੜੇ ਤਗੜੀਆਂ ਖੜੀਆਂ, ਸਾਰੇ ਇੱਥੇ ਤਗੜੇ ਤਗੜੇ ਲੋਕ ਆਏ ਹੋਏ ਨੇ, ਨਾਲੇ ਮੂਹਰੇ ਵੀ ਐਨ ਸ਼ੋਰੂਮ ਫਰਾਰੀ, ਇੱਧਰ ਬੈਂਟਲੇ ਖੜੀ ਆ, ਇੱਧਰ ਜਾਣ ਨਹੀਂ ਦਿੰਦੇ, ਇੱਧਰ ਸਾਰੀਆਂ ਗੱਡੀਆਂ ਗੱਡੀਆਂ ਖੜੀਆਂ ਇਹਦੇ ਹੋਟਲ ਦੇ ਮੂਹਰੇ, ਜਾਣ ਹੀ ਨਹੀਂ ਦਿੰਦੇ ਹੈਗੇ ਇੱਧਰ। ਮੁੰਡੇ ਉਹ ਆ ਗਏ ਨੇ ਜਵਾਨ, ਅੰਦਰ ਹੜਦੇ ਨਹੀਂ ਅੱਜ, ਆਉਣਾ ਹੀ ਪਿਆ, ਪੈਸੇ ਲਾਉਣੇ ਪਏ, ਲਾਉਣੇ ਪੈਣੇ ਆ। ਕਰਨ ਔਜਲੇ ਦੇ ਪਿੱਛੇ ਫੀਲਿੰਗ ਚੱਕੀ ਫਿਰਦੇ ਨੇ, ਮੈਂ ਇਹਨਾਂ ਨੂੰ ਦੱਸਤਾ ਉਹਨੇ ਥੋੜ੍ਹਾ ਝੱਗਾ ਚੌੜ ਕਰਾ ਦੇਣਾ, ਬੜਾ ਜਿਹਾ ਕਸੀਨੋ ਲੱਗੇ ਲੱਖ ਲੱਖ ਬੈੱਡ, ਹਾਂ ਵੀਰੇ ਝੱਗਾ ਚੌੜ ਕਰਾ ਦੇਣਾ ਉਹਨੇ ਤੁਹਾਡਾ, ਉਹਨੂੰ ਤਾਂ ਸਟੇਕ ਵਾਲੇ ਪੈਸੇ ਦਿੰਦੇ ਆ, ਤੁਸੀਂ ਦਿਹਾੜੀਦਾਰ ਬੰਦੇ ਹੋ। ਮੈਂ ਆਪਣੀ ਲਿਮਟ ਹੈ 10 euro, 10 euro ਤੱਕ ਜਿਹੜੀ ਮਰਜ਼ੀ ਬੈੱਡ ਖੇਡ ਲਓ, ਉਦੋਂ ਉੱਤੇ ਨਹੀਂ ਵੀਡੀਓ ਦੀ ਪਈ ਆ, 10 rupees ਬੈਟ ਲਾ ਕੇ ਆ ਗਏ ਅੰਦਰ, ਹਾਰ ਕੇ 10 rupees ਕਿੰਨੇ ਰੁਪਏ ਹਾਰਿਆ ਵੀਰੇ? ਖੜੀਆਂ
ਗੱਦ ਖਾਨਾ ਹੀ ਬਹੁਤ ਆ ਯਾਰ ਇੱਥੇ ਤਾਂ ਮੇਰੀ ਉਹ ਵੀ ਤਕੜਾ ਤਕੜਾ ਦਿਖਦੀ ਪਈ ਹੈ ਬਸ ਚੱਲ ਫਿਰ ਚੱਲੀਏ ਹੁਣ ਤਾਂ ਨਹਾਉਣ ਚੱਲੀਏ ਗਰਮੋ ਗਰਮੀ ਹੋ ਗਏ ਪਤਾ ਨਹੀਂ ਰਾਹ ਸਹੀ ਜਾ ਰਿਹਾ ਪਤਾ ਨਹੀਂ ਉਹ ਫੇਰ ਅਸੀਂ ਗੱਲ ਕਹਿ ਲੱਗਿਆ ਬਾਈ ਕੈਂਟ ਵਧੀਆ ਹੁਣ ਤਾਂ ਮੂੰਹ ਹੀ ਹਿੱਲ ਰਿਹਾ ਹੰਬੇ ਹੋਇਆਂ ਦੇ ਕਿੱਦਾਂ ਸੀ ਗਰਮੀ ਬਹੁਤ ਆ ਪਰ ਯਾਰ ਗਰਮੀ ਤਾਂ ਹੈ ਹੁਣ ਬਸ ਨਹਾਉਣਾ ਹੈ ਹੁਣ ਬੀਚ ਤੇ ਨਹਾਉਂਦੇ ਆ ਵੈਸੇ ਤਾਂ 4 ਵੱਜ ਚੁੱਕੇ ਆ ਅਸੀਂ ਫਰਾਂਸ ਜਾ ਕੇ ਨਹਾਵਾਂਗੇ ਨਾਈਸ ਸਾਹਿਬ ਤੇ ਵੀ ਲੱਗਣਾ ਦਾ ਇਹਨੂੰ ਘਰੇ ਛੱਡਾਂਗੇ ਪਹਿਲਾਂ ਨਹੀਂ ਤਾਂ ਜਿੱਤੇ ਨੇ ਪਾਣੀ ਲਾਉਣਾ ਉੱਥੇ ਸਹੀ ਸਵੇਰੇ ਕੰਮ ਦੀ ਧਾਰ ਤੇ ਸਿੱਧੀ ਕੋਈ ਪੰਪ ਥੱਲੇ ਕਰ ਦੇਣੇ ਦੂਜੇ ਪਾਸੇ ਮਿਲਣਾ ਮੱਕੀ ਦੇ ਵਧੀਆ ਪਰ ਆਇਆ 2-3 ਘੰਟਿਆਂ 'ਚ ਕੰਟਰੀ ਘੁੰਮੀ ਜਾਂਦੀ ਆ ਇਹ ਜੇ ਜੇ ਕਿਸੇ ਨੇ ਗੈਂਬਲਿੰਗ ਵਗੈਰਾ ਕਰਨੀ ਆ ਸਹੀ ਪਾਰਕਿੰਗ ਲਾਈ ਹੋਵੇ ਇਹ ਜ਼ਰੂਰੀ ਹਾਂ ਇਹਦੇ ਮੰਗ ਨਹੀਂ ਇੱਧਰ ਪਾਰਕਿੰਗ ਲੱਭੂ ਸਾਰਾ ਜਾਣਾ ਉਲਟ ਪਾਸੇ ਜਮੀ ਪਾਰਕਿੰਗ ਉਧਰ ਇੰਨੀ ਪਾਰਕਿੰਗ ਸਹੀ ਗੱਲ ਆ ਇੱਧਰ ਤਾਂ ਪੈ ਐਵੇਂ ਲਾਈ ਜਾਂਦੀ ਤੂੰ ਲਵਾਈ ਆ ਤੂੰ ਲੱਭੀ ਆ ਚੱਲ ਇਹਦੇ ਵਿੱਚ ਵੀ ਡਰਾਈਵਰ ਦੀ ਗਲਤੀ ਆ ਹੁਣ ਡਰਾਈਵਰ ਦੀ ਗਲਤੀ ਆ ਬਾਈ ਉਹ ਕਹਿ ਵੀ ਸਕਦਾ ਸੀਗਾ ਵੀ ਆਪਾਂ ਜਾਣਾ ਤਾਂ ਗਾਹਾਂ ਨੂੰ ਆ ਜੋ ਕਿ ਬੀਚ ਦੇ ਕੰਢੇ ਤੇ ਬਸਿਆ ਹੋਇਆ ਇੱਕ ਬਹੁਤ ਹੀ ਪਿਆਰਾ ਜਿਹਾ ਸ਼ਹਿਰ ਆ ਤੇ ਬੀਚ ਫੁੱਲ ਆ ਮੇਰੇ ਵੀਰੋ ਮੂਡ ਪੂਰਾ ਨਹਾਉਣ ਦਾ ਸੋਨੇ ਦਾ ਦੰਦ ਵੱਜੜਿਆ ਹੋਇਆ ਮੁੰਡੇ ਸਮਾਈਲਾਂ ਦੇ ਰਿਹਾ ਹਫਤੇ ਦੀਆਂ ਫੇਰੀਆਂ ਮੇਰੀਆਂ ਕਰਦੇ ਮਲਤੀਆਂ ਇੱਕ ਹਫਤੇ ਦੀਆਂ ਫਿਰ ਪੈਰਿਸ ਨੂੰ ਚੱਲਾਂਗੇ ਓਲੰਪਿਕ ਹੀ ਦੇਖ ਕੇ ਆਵਾਂਗੇ ਅਮਾਨੀ ਨੂੰ ਮਿਲ ਕੇ ਹੁਣੇ ਕਿਹੜਾ ਕਿੱਥੇ ਆ ਤੂੰ ਮੈਂ ਚੁੱਪ ਕਰਕੇ ਕਾਹਨੂੰ ਕੰਮ ਤੇ ਆ ਜੀ ਉਹਨੇ ਆਪ ਆਣਾ ਲੈਣੇ ਅਮਰੀਕਾ ਦਾ ਝੰਡਾ ਕਿਉਂ ਚੜਾ ਵੀ ਇੱਥੇ ਤੁਸੀਂ ਕੋਈ ਲੱਲਾ ਭਾਬੇ ਨਹੀਂ ਅਮਰੀਕਾ ਦਾ ਵਿੱਚ ਸਰਪੰਚ ਦੇ ਸਨ ਹਿੱਸਾ ਪਾਇਆ ਆ ਮਹਿੰਗੀ ਜਗ੍ਹਾ ਜੀ ਇਹ ਅਫੋਰਡ ਕਰ ਸਕਦੇ ਹਾਂ ਪਰ ਕਿਉਂ ਸਾਡੇ ਕੋਲ ਚਾਦਰ ਹੈਗੀ ਉੱਥੇ ਵਿਛਾ ਲਾਂਗੇ ਰੂਪੀ ਹਾਂਜੀ ਮੈਂ ਕਿਹਾ ਮਹਿੰਗੀ ਜਗ੍ਹਾ ਕੀ ਅਫੋਰਡ ਕਰ ਸਕਦੇ ਹਾਂ ਪਰ ਕਿਉਂ ਕਰਨੀ ਹੈ ਉੱਥੇ ਕਿ ਚਾਦਰ ਵਿਛਾ ਲਾਂਗੇ ਫ੍ਰੀ ਵਾਲੀ ਯਾਰ ਗਰੀਬ ਲੋਕਾਂ 'ਚ ਬੈਠਦੇ ਅਸੀਂ ਅਸੀਂ ਕਿਹੜਾ ਬਹਿਣਾ ਹੈਗਾ ਗੱਲ ਤਾਂ ਉਹ ਆ ਵੀ ਜਿਨ੍ਹਾਂ ਨੇ ਇੱਥੇ ਧੁੱਪ ਸੇਕਣੀ ਅਸੀਂ ਕਿਹੜਾ ਸੇਕਣੀ ਆ ਇਹ ਦੇਖੋ ਆਪਣੇ ਮੂੰਹ ਤੇ ਕਰ ਲਓ ਆਪਣੇ ਉਹ ਖੜੇ ਨੇ ਯਾਰ ਕੀ ਗੱਲਾਂ ਕਰੀ ਜਾਂਦੇ ਇਹ ਤਾਂ ਥੋੜੀ ਜਿਹੀ ਗਰੀਬ ਲੋਕਾਂ ਯਾਰ ਉਹ ਕਰਨਾ ਯਾਰ ਜਿਹੜਾ ਉਹ ਕਿਹੜੀ ਗਲਾਈਡਿੰਗ ਆ ਉਹ ਹੁਣ ਇੱਕ ਤਾਂ ਹੁੰਦੀ ਆ ਪੈਰਾ ਗਲਾਈਡਿੰਗ ਵਾਟਰ ਗਲਾਈਡਿੰਗ ਇਹ ਪਤਾ ਨਹੀਂ ਹੁਣ ਕਿਹੜੀ ਮਤਲਬ ਹੈ ਕੁਛ ਸ਼ਿਪ ਦੇ ਪਿੱਛੇ ਪਾ ਕੇ ਬੰਦੇ ਨੂੰ ਖਿੱਚਦੇ ਨੇ ਬਾਅਦ ਚ ਬੰਦੇ ਨੂੰ ਪਾਣੀ ਛੱਡ ਦਿੰਦੇ ਨੇ ਮੈਨੂੰ ਤੈਰਨਾ ਨਹੀਂ ਆਉਂਦਾ ਮੇਰੇ ਵੀਰ ਉਹ ਵੀ ਬੈਕ ਲੱਗ ਰਿਹਾ ਕਹਿੰਦੇ ਪਾਣੀ ਵਾਲਾ ਜਹਾਜ਼ ਉਹ ਇਹ ਯਾਰ ਬੈਕ ਕਿਵੇਂ ਲਾਉਂਦਾ ਹੋਣਾ ਤੂੰ ਸੋਚ ਸ਼ੀਸ਼ੇ ਤਾਂ ਹੈ ਨਹੀਂ ਸ਼ਾਇਦ ਗੱਡੀ ਦਾ ਲੱਗਦਾ ਕਿੰਨੇ ਟਰਾਲੀ ਲਾਈ ਨਾ ਯਾਰ ਇਦਾਂ ਨਹੀਂ ਚੱਲ ਕੋਈ ਨਹੀਂ ਯਾਰ ਜੇ ਹੁਣ ਗੱਡੀ ਪਲਟ ਗਈ ਉਹ ਤੂੰ ਫੇਰ ਕੀ ਹੋ ਗਿਆ ਏਦਾਂ ਥੋੜੀ ਮਜ਼ਾਕ ਉਡਾਉਂਗੇ ਵਧੀਆ ਨਾ ਯਾਰ ਇਹਦੀ ਟਿਕਟ ਲਵੇ ਇਹਨਾਂ ਨੇ ਸ਼ਹਿਰਾਂ ਚ ਰੋਕਦਾ ਜਾਂਦਾ
ਅੱਛਾ ਤੇ ਬ੍ਰੇਕ ਵੀ ਹੁੰਦੇ ਨੇ ਹੋਰ ਕੀ ਉਹ ਆਈ ਨਹੀਂ ਪਤਾ ਤੈਨੂੰ ਉਹਨੇ ਪੈਰ ਪੂਰਾ ਉਹ ਪੱਖੇ ਹੁੰਦੇ ਆ ਵੀ ਘੁੰਮਦੇ ਹੁੰਦੇ ਬ੍ਰੇਕ ਥੋੜੀ ਹੋਏ ਇਹਦੇ ਕਿਹੜਾ ਟਾਇਰ ਨੇ ਇਹਨੇ ਤਾਂ ਉਹ ਗੱਲ ਕਰਤੀ ਕਹਿੰਦਾ ਬਾਈ ਕਹਿੰਦਾ ਪਲੇਨ ਕਹਿੰਦਾ ਜਹਾਜ਼ ਦੇ ਟਾਇਰ ਤਾਂ ਹਵਾ ਜੇ ਬ੍ਰੇਕ ਕਿਵੇਂ ਲਾਊਗਾ ਜੇ ਮੂਹਰੋਂ ਜਹਾਜ਼ ਆ ਗਿਆ ਆਪਣੇ ਵਾਲੀ ਕੁੱਲ ਮਿਲਾ ਕੇ 130-135 ਪੌੜੀਆਂ ਚੜ੍ਹਨ ਤੋਂ ਬਾਅਦ ਸਕਿੰਟ ਲਾਇਆ ਵੈਸੇ ਹੁਣ ਆ ਚੁੱਕੇ ਹਾਂ ਅਸੀਂ ਉੱਪਰ ਜਿੱਥੋਂ ਸਾਰਾ ਸ਼ਹਿਰ ਤੇ ਨਾਲ ਬੀਚ ਦਿਖਦਾ ਅੰਬ ਚੁੱਕੇ ਆ ਮੁੰਡੇ ਗਰਮੋ ਗਰਮੀ ਹੋ ਗਏ ਨਹਾਉਣ ਤੋਂ ਬਾਅਦ ਵੀ ਮੈਂ ਤਾਂ ਹੰਬ ਗਿਆ ਯਾਰ ਹਨੇਰਾ ਪੈਂਦਾ ਥੱਕ ਹਾਰ ਕੇ ਹੁਣ ਪਹੁੰਚ ਚੁੱਕੇ ਹਾਂ ਆਪਾਂ ਰੈਸਟੋਰੈਂਟ ਵਿੱਚ ਖਾਣ ਪੀਣ ਇੰਡੀਅਨ ਰੈਸਟੋਰੈਂਟ ਇੰਡੀਅਨ ਰੈਸਟੋਰੈਂਟ ਮਦਰ ਇੰਡੀਆ ਨਾਮ ਵੀ ਮਦਰ ਇੰਡੀਆ ਫਰਾਂਸ ਦੇ ਵਿੱਚ ਸੋ ਇਹ ਆ ਮੈਨਿਊ ਬਾਜੀ ਬਾ ਇੱਕ ਸਮੋਸਾ ਦੋ ਸਮੋਸੇ ਮਤਲਬ 7.5 ਆ ਉਹਦੇ ਬਾਜੀ ਬਾ ਹੋਰ ਕੀ ਚਿਕਨ ਟਿੱਕਾ ਮਸਾਲਾ 14 ਯੂਰੋ ਦਾ ਚਿਕਨ ਚੂਰਮਾ 14 ਯੂਰੋ ਦਾ ਵਾਜੀ ਵਾਹ ਰੇਟਾਂ ਦੇ ਚੱਕੇ ਹੋਏ ਨੇ ਫੱਟੇ ਵਾਜੀ ਵਾਹ ਡੈਜਟ ਮਤਲਬ ਮਿੱਠਾ 7 ਯੂਰੋ ਦੀ ਕੁਲਫੀ ਜੋ ਕਿ ਸਾਡੇ ਇੰਡੀਆ 10 ਰੁਪਏ 'ਚ ਮਿਲ ਜਾਂਦੀ ਆ ਫਰਾਂਸ ਮਿਲਚ ਮਿਲਦੀ ਕਰਕੇ 7 ਯੂਰੋ ਦੀ ਚਲੋ ਦੇਖਦੇ ਹਾਂ ਕੀ ਕਰਾਉਣਾ ਸਾਡਾ ਖਾਣ ਪੀਣ ਦਾ ਸਮਾਨ ਆ ਚੁੱਕਿਆ 14 ਯੂਰੋ ਦੇ ਵਿੱਚ ਇੱਕ ਛੋਟਾ ਟਿਫਨ ਇੰਨੀ ਕੁ ਕੁਆਂਟਿਟੀ ਮਿਲੀ ਆ 14 ਵੀ ਕਿਹਾ ਤਾਂ 14.90 ਆ 15 ਯੂਰੋ ਦੇ ਵਿੱਚ ਚਲੋ ਕੋਈ ਨਹੀਂ ਸਹੀ ਆ ਚੱਕ ਲਓ ਤੁਸੀਂ ਕਹਿਣਾ ਸਨੈਪ ਬਣਾਉਣੀ ਆ ਮੈਂ ਨਹੀਂ ਕਹਿਣਾ ਸਨੈਪ ਨਹੀਂ ਬਣਾਉਣੀ ਵਾਹ ਜੀ ਵਾਹ ਰੋਟੀ ਰਾਟੀ ਖਾ ਲਈ ਆਪਾਂ ਤੇ ਆਪਣੇ ਬਣੇ 71 ਯੂਰੋ ਬਿੱਲ ਸਹੀ ਆ ਥੋੜਾ ਜਿਹਾ ਮਹਿੰਗਾ ਤਾਂ ਸੀਗਾ ਪਰ ਸਹੀ ਆ ਮਹਿੰਗਾ ਤਾਂ ਇੱਕ ਚੀਜ਼ ਸੀ ਇੱਕ ਚੀਜ਼ ਦੇਖਿਆ ਤੇ ਪਾਣੀ ਦੀ ਬੋਤਲ ਬੜੀ ਮਹਿੰਗੀ ਲਾਉਂਦੇ 6.5 ਯੂਰੋ ਦੀ ਪਾਣੀ ਦੀ ਬੋਤਲ 1 ਲੀਟਰ ਪਤਾ ਨਹੀਂ ਕੀ ਚੱਕਰ ਆ ਪਹਿਲਾਂ ਵੀ ਅਸੀਂ ਲੈਤਾ ਉਹਨੇ ਸਾਨੂੰ 4 ਯੂਰੋ ਦੀਆਂ ਦੋ ਬੋਤਲਾਂ ਵੀ ਦੁਖਰੀਆਂ ਨੇ ਇੱਥੇ 6.5 ਯੂਰੋ ਦੀ ਪਰ ਪਾਣੀ ਸਵਾਦ ਗਰਮੀ ਲੱਗ ਰਹੀ ਬ੍ਰਾਂਡ ਕੋਈ ਦਾ ਪਾਣੀ ਸੀ ਕਹਿੰਦੇ ਨਾ ਮਹਿੰਗਾ ਲੱਗਦਾ ਪਰ ਆਵਾ ਗਰਮੀ ਉਹ ਇਹਨਾਂ ਨੂੰ ਕੱਢ ਲਓ ਹੁਣ ਤਾਂ ਕਿ ਠੰਡ ਹੋ ਗਈ ਹੁਣ ਤਾਂ ਸੂਰਜ ਵੀ ਡੁੱਬ ਗਿਆ ਹੁਣ ਤਾਂ ਯਾਰ ਸਨਸੈਟ ਦੇਖ ਉਹ ਦੇਖ ਲੈ ਹਜੇ ਹੋ ਰਿਹਾ ਸਨਸੈਟ ਦੁਬਾਰੇ ਚੜ੍ਹ ਉੱਥੇ ਉੱਤੇ 130-135 ਪੌੜੀਆਂ ਦੁਬਾਰਾ ਚੱਲ ਉੱਤੇ ਯਾਰ ਪਸੀਨਾ ਬਹੁਤ ਛੇਤੀ ਹੋ ਜਾਂਦਾ ਰਣਧੀਰ ਮਾਨ ਦਾ ਜਹਾਜ਼ ਇੱਕ ਹੋਰ ਆ ਗਿਆ ਤੇ ਚਲੋ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਹਾਂ ਇੱਥੇ ਏਅਰਪੋਰਟ ਵੀ ਹੈ ਨਾ ਕੋਲੇ ਜਹਾਜ਼ ਬੜੇ ਯਾਰ ਉਹ ਦਿਖਦਾ ਇੱਥੋਂ ਦਿਖਦਾ ਏਅਰਪੋਰਟ ਉਹ ਦੇਖ ਸਾਹਮਣੇ ਤਾਂ ਹੈਗਾ ਜਿੱਥੇ ਲਾਲ ਲੱਟ ਜਾਂਦੀ ਹੈ ਅੱਛਾ ਹਾਂ ਹੋ ਰਿਹਾ ਰਣਵੇ ਨੂੰ ਰਣਧੀਰ ਮਾਨ ਲੈ ਕੇ ਚੱਲਿਆ ਜਹਾਜ਼ 34 ਸਾਲ ਹੋ ਗਏ ਪਾਇਲਟ ਚਲਾਉਂਦੇ ਪਾਇਲਟ ਚਲਾਉਂਦੇ ਨੂੰ ਨਹੀਂ ਜਹਾਜ਼ ਚਲਾਉਂਦੇ ਸ਼ਾਮ ਜੀ ਨੂੰ ਰੌਣਕ ਵਧੀਆ ਨਾ ਚਹਿਲ ਪਹਿਲ ਜੀ ਵਧੀਆ ਧੁੱਪ ਨਹੀਂ ਨਾ ਤਾਂ ਕਰਕੇ ਗਿੱਲੇ ਕੱਪੜੇ ਪਏ ਨਾ ਹਾਂ ਵੀ ਮੁੰਡੇ ਕਿਵੇਂ ਲੱਗਿਆ ਫਿਰ ਸਿਰਾ ਵਧੀਆ ਸੀ ਗੱਡੀ ਸਟਾਰਟ ਕਰ ਲੈਂਦੇ ਫਿਰ ਦੱਸਦੇ ਆ ਜਾਂਦੇ ਚਲੋ ਫਿਰ ਚੱਲ ਚੱਲੀਏ ਹੁਣ ਘਰ ਨੂੰ ਪੁਸ਼ ਟੂ ਘੈਂਟ ਸੀਗਾ ਫਰਾਂਸ ਵੀ ਦੇਖ ਲਿਆ ਮੋਨਾਕੋ ਵੀ ਦੇਖ ਲਿਆ ਇੱਕ ਦਿਨ ਦੇ ਵਿੱਚ ਨਹਾ ਨੂਹ ਵੀ ਲਏ ਤੇ ਹੁਣ ਚੱਲੀਏ ਆਪਾਂ ਘਰ ਨੂੰ ਲਫੜਾ ਗੰਦ ਕਿਵੇਂ ਪਾਇਆ ਯਾਰ ਦੀ ਵਿੱਚ ਬਿਠਾਉਣ ਦੇ ਲਾਇਕ ਨਹੀਂ ਤੁਸੀਂ ਤਾਂ
ਤੇ ਚਲੋ ਫਿਰ ਚੱਲਦੇ ਹਾਂ ਆਪਾਂ, ਮਿਲਦੇ ਹਾਂ ਹੋਰ ਕਿਸੇ ਦਿਨ ਅਗਲੇ ਵਲੌਗ ਦੇ ਵਿੱਚ। ਤੱਕ ਲਈ ਬਾਏ ਬਾਏ।